ਦੂਜੀ ਵਾਰ ਦੀ ਗੱਲ ਹੈ 200 ਰੁਪਏ ਪਰਚੀ ਤੇ ਫੇਰ ਗੁੰਡਾਗਰਦੀ ਹੋਣ ਲੱਗ ਰਹੀ ਹੈ। 100 ਰੁਪਏ ਪਰਚੀ ਚੱਲਦੀ ਹੈ, 100 ਰੁਪਏ ਦੂਸਰੇ ਵੀ ਕਰਨ ਲੱਗ ਰਿਹਾ ਸੀ, ਹੁਣ ਫੇਰ ਇਹ ਗੁੰਡਾਗਰਦੀ ਹੈ। ਠੀਕ ਹੈ ਨਾ, 200 ਰੁਪਏ ਪਰਚੀ ਹੈ, 200 ਫੇਰ ਘੱਟੋ ਪਰਚੀ ਜਾ ਟੋਲ ਟੈਕਸ ਦਿੱਤਾ ਹੋਣਾ, ਤੁਸੀਂ 200 ਰੁਪਏ ਮੰਗ ਰਹੇ ਹੋ, 200 ਰੁਪਏ 'ਚ ਮੈਨੂੰ ਕਿਹੜੀਆਂ ਫੈਸਿਲਿਟੀਆਂ ਦੇ ਰਹੇ ਹੋ, ਦੱਸੋ ਕਿਹੜੀ ਫੈਸਿਲਿਟੀ, ਤੁਹਾਨੂੰ ਪਤਾ ਹੋਊਗਾ ਜੀ ਤੁਸੀਂ ਪਰਚੀ ਦੋ ਦਿਨ ਦਾ ਇਹ ਦੂਰ ਚਲਾਏ ਹੋ। ਛੱਡੋ ਫਿਰ ਤੁਸੀਂ ਦੋ, ਤੁਸੀਂ ਦੋਨੋਂ ਪਰਚੀ ਕਿਵੇਂ ਕਰਤੀ ਬਾਈ, ਤੁਸੀਂ ਕਿਵੇਂ ਕਰਦੇ ਹੋ? ਮੈਂ ਵੀਡੀਓ ਬੰਦ ਕਰ, ਮੈਂ ਵੀਡੀਓ ਬੰਦ ਕਰ, ਮੈਂ ਲਾਈਕ ਹੈ, ਮੈਂ ਕੋਲ ਵਾਲਾ ਕੇ ਉੱਥੇ ਮੈਂ ਵੀਡੀਓ ਚਲਾਈ ਸੀ, ਮੈਂ ਜਾਗਰੂਕ ਕਰੂੰਗਾ। 200 ਰੁਪਏ ਟੋਲ ਟੈਕਸ ਪਰਚੀ ਮੰਗ ਰਹੇ ਨੇ, ਮੈਨੂੰ ਟੋਲ ਟੈਕਸ ਪਰਚੀ ਦਾ ਮੈਨੇਜਰ ਇੱਕ ਮਿੰਟ ਮੇਰੇ ਮੈਨੇਜਰ ਬੁਲਾ ਲਓ 200 ਟੋਲ ਟੈਕਸ ਪਰਚੀ ਦਾ, 60 ਕਿਲੋਮੀਟਰ ਦੇ ਰਹੇ ਨੇ, ਮੈਨੂੰ ਕਿਹੜੀ ਕਿਹੜੀ ਫੈਸਿਲਿਟੀ ਦਿੱਤੇ ਹੋ ਮੈਨੂੰ ਦੱਸੋ, ਮਾੜੀ ਗੱਡੀ ਸਾਈਡ 'ਤੇ ਲਵਾ ਕੇ ਕਰਾ ਲੈਂਦੇ, ਫਿਰ ਤੁਸੀਂ ਮੈਨੂੰ ਭੱਜ ਜਾ ਕਰਦੇ, ਗੱਲ ਖਤਮ ਆ। ਤੁਸੀਂ 200 ਰੁਪਏ ਮੰਗ ਰਹੇ ਮੇਰੇ ਤੋਂ, 200 ਰੁਪਏ 'ਚ ਮੈਨੂੰ ਕਿਹੜੀ ਕਿਹੜੀ ਫੈਸਿਲਿਟੀ ਦੇ ਰਹੇ ਹੋ ਦੱਸੋ ਸਰ ਜੀ, ਕਿਆ ਹੋ ਗਿਆ? 200 ਰੁਪਏ ਸਰ ਮੈਨੂੰ ਕਿਹੜੀ ਕਿਹੜੀ ਫੈਸਿਲਿਟੀ ਦੇ ਰਹੇ ਹੋ ਤੁਸੀਂ ਮੇਰੇ ਤੋਂ? 200 ਰੁਪਇਆ ਟੋਲ ਟੈਕਸ ਦਾ ਵਸੂਲ ਕਰ ਰਹੇ ਹੋ, 100 ਰੁਪਇਆ ਟੋਲ ਟੈਕਸ ਦਾ ਵਸੂਲ ਕਰੂੰਗਾ, ਠੀਕ ਹੈ ਨਾ, 100 ਰੁਪਏ 'ਚ ਕੱਟ ਰਹੇ, 100 ਰੁਪਏ 200 ਤੁਹਾਡੇ ਮੈਂ ਟੋਲ ਟੈਕਸ ਰਹਿਤੇ ਨੇ, ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਤੁਸੀਂ ਦੇ ਰਹੇ ਹੋ? ਮੈਂ ਆਪਸੇ ਕੋਈ 200 ਰੁਪਏ ਨਹੀਂ ਲੇਗਾ, ਆਪ ਫਾਸਟੈਗ ਲੀਜੀਏ, ਹਾਂਜੀ ਫਾਸਟੈਗ ਸੇ 100 ਰੁਪਏ ਦੇ ਕੇ ਜਾਈਏ, ਮੇਰੇ ਤੋਂ ਨਹੀਂ ਹੋਗਾ, ਅਸੀਂ ਤਾਂ ਫਾਸਟੈਗ ਦਵਾਉਂਦੇ ਨੇ, ਫਾਸਟੈਗ ਜਮ੍ਹਾਂ ਨਹੀਂ ਦਵਾਉਂਦੇ ਭਾਈ ਜੀ, ਫਾਸਟੈਗ ਜਮ੍ਹਾਂ ਨਹੀਂ ਦਵਾਉਂਦੇ, ਗਵਰਨਮੈਂਟ ਦੀ ਪਾਲਿਸੀ ਕੇ ਬਾਹਰ ਜਾ ਰਹੇ ਹੋ ਆਪ, ਕਿੱਧਰ ਗਵਰਨਮੈਂਟ ਦੀ ਪਾਲਿਸੀ ਦੱਸੋ ਤੁਸੀਂ ਮੈਨੂੰ, 60 ਕਿਲੋਮੀਟਰ ਨੈਸ਼ਨਲ ਹਾਈਵੇ ਅਥਾਰਟੀ ਨੇ ਸੀਧਾ ਬੋਲ ਗਿਆ ਆ ਫਾਸਟੈਗ ਲੱਗਣੀ ਨਹੀਂ, ਤੁਸੀਂ ਮੈਨੂੰ 200 ਕਿਲੋਮੀਟਰ ਦੇ ਏਰੀਏ 'ਚ ਮੈਨੂੰ ਕਿਹੜੀਆਂ ਕਿਹੜੀਆਂ ਫੈਸਿਲਿਟੀ ਦੇ ਰਹੇ, 60 ਕਿਲੋਮੀਟਰ ਦੇ ਏਰੀਏ 'ਚ ਤੁਹਾਨੂੰ ਟੋਲ ਦੇ ਰਿਹਾ, ਤੁਹਾਨੂੰ 100 ਰੁਪਏ ਟੋਲ ਦੇ ਰਿਹਾ ਮੈਂ, ਕਿਆ ਫੈਸਿਲਿਟੀ ਚਾਹੀਏ ਆਪ, ਅੱਛੇ ਰੋਡ 'ਤੇ ਨਹੀਂ ਹੈ, ਕਿਹੜੇ ਰੋਡ 'ਤੇ, ਕਿੰਨੀਆਂ ਫੈਸਿਲਿਟੀਆਂ ਮੈਨੂੰ ਉਹ ਦੱਸ ਦਿਓ, ਮੈਂ ਉਹੀ ਪੁੱਛ ਰਿਹਾ ਹਾਂ ਆਪਕੋ ਕਿਆ ਚਾਹੀਏ ਜੀ, ਭਾਈ ਜੀ ਮੈਨੂੰ ਇਹ ਦੱਸੋ ਵੀ 100 ਰੁਪਏ ਟੋਲ ਦੇ ਵਿੱਚ ਤੁਸੀਂ ਮੈਨੂੰ ਫੈਸਿਲਿਟੀਆਂ ਕਿਹੜੀ ਕਿਹੜੀ ਦੇ ਰਹੇ ਹੋ, ਉਹੀ ਤਾਂ ਪੁੱਛ ਰਿਹਾ ਹਾਂ ਆਪਕੋ ਕਿਆ ਕਿਆ ਲੈਣੀ ਹੈ ਇਹ ਤੋਂ ਬਤਾਈਏ, ਪੈਟਰੋਲ ਨਹੀਂ ਹਮਾਰੇ ਕੋ ਪ੍ਰੋਵਾਈਡ ਕਰਵਾ ਰਹੇ ਹੈ, ਐਂਬੂਲੈਂਸ ਹਮ ਪ੍ਰੋਵਾਈਡ ਕਰਵਾ ਰਹੇ ਹੈ, ਰੋਡ ਅੱਛਾ ਹਮ ਦੇ ਰਹੇ ਹੈ, ਔਰ ਕਿਆ ਚਾਹੀਏ ਆਪਕੋ, ਜਿਹੜੀਆਂ ਪਿਛਲੇ ਪਾਸੇ ਗਾਈਆਂ ਦੀ ਸੁਣੇ ਢੇਰ ਲਾ ਕੇ ਉਹ ਕਿੱਧਰ ਜਿਹੜੀਆਂ ਗਾਈਆਂ ਖੜੀਆਂ ਰੋਡ 'ਤੇ, ਆਪ ਨੇ 1 ਜੀਰੋ 1 ਦੀ ਕੋਲ ਕਰਕੇ ਟੋਲ ਕਰੀਏ, ਅਸੀਂ ਟੋਲ ਸਾਨੂੰ ਨਹੀਂ, ਅਸੀਂ ਗਾਈਆਂ ਉੱਧਰ ਕਰੀਏ, ਮੇਰੀ ਬਸ ਨਹੀਂ, ਅਗਰ ਐਸੀ ਕਹਾਣੀ ਹੈ ਆਪਕੋ ਐਸਾ ਲੱਗਤਾ ਵੀ ਹੈ ਕਿ ਟੋਲ ਵਾਲੇ ਐਸਾ ਕੁਛ ਕਰ ਰਹੇ ਹੈ ਤੋ ਆਪ ਕੰਪਲੇਨ ਕਰੀਏ, ਕਿੰਨੀਆਂ ਫੈਸਿਲਿਟੀ, ਅਭੀ ਮੇਰੇ ਪਾਸ ਮੈਂ ਕਈ ਵੀ ਕਸਟਮਰ ਆ ਕੇ ਬੋਲ ਦਿੱਤਾ ਹੈ, ਬੋਲ ਦਿੱਤਾ ਹੈ ਕਿ ਮੈਂ ਛੋੜ ਸਕਦਾ ਹੂੰ, ਮੇਰੇ ਪਾਸ 100 ਰੁਪਏ ਦੀ ਗੱਡੀ ਹੋਵੇ ਫੇਰ, ਅਰੇ ਸੁਣੋ ਯਾਰ ਇੱਕ ਬਾਤ ਬਤਾ, ਇਨਕਾ ਕਹਿਣਾ ਹੀ ਹੈ ਹਮ ਫਾਸਟੈਗ ਨਹੀਂ ਲਗਵਾਏਂਗੇ, ਮੈਂ ਲਵਾਉਂਦੇ ਸੀ ਯਾਰ, ਆਪ ਯਾਰ ਤਾਂ ਐਕਚੁਅਲ ਜ਼ਿੰਮੇਦਾਰ ਹੋਗਾ, ਅਸੀਂ ਨਹੀਂ ਲਵਾਉਂਦੇ, ਸਰਕਾਰ ਨੂੰ ਮੈਂ ਮਾਲਕ ਨਹੀਂ, ਬਣਾ ਦੇਣਾ ਹੈ ਮਾਲਕ ਬਣਾ ਹੋਏਗਾ।
ਅਗਰ ਕੁਛ ਨਹੀਂ ਹੈ ਤਾਂ ਯਾਰ ਅਸੀਂ ਨਹੀਂ ਮੰਨਦੇ, ਕੁਛ ਨਹੀਂ ਹੈ ਤਾਂ ਆਪ ਕੰਪਲੇਂਟ ਕਰ ਦਿੱਤੀ, ਅਸੀਂ ਕੰਪਲੇਂਟ ਕਿਉਂ ਕਰਾਂਗੇ? ਕੰਪਲੇਂਟਾਂ ਜ਼ਰੂਰ ਹੋਣਗੀਆਂ ਸਰ। ਟੋਲ ਵਧੀਆ ਕਰ ਲੈਂਦੇ ਹੋ, ਉਹਦੇ ਤੱਕ ਤੁਸੀਂ ਟੋਲ ਵਧੀਆ ਕਰ ਲੈਂਦੇ ਹੋ। ਯਾਰ ਇੱਕ ਕੰਮ ਕਰੋ ਭਾਈ, 100 ਰੁਪਏ ਜੋ ਦੇਣੇ ਵਾਲੇ ਹੋ 100 ਵੀ ਨਹੀਂ ਛੱਡਦੇ, ਅਸੀਂ ਤਾਂ 200 ਰੁਪਏ ਪਰਚੀ ਸਾਨੂੰ ਟਾਟਾ ਚੌਂਕ ਤੋਂ ਲਾਈਵ ਕੱਢਣਾ ਸੀ ਯਾਰ, ਲਾਈਵ ਕੱਢਾਂਗੇ ਉਹਨੂੰ ਮਾਰੋ ਜਦੇ ਬੰਦੇ ਨੂੰ ਫੋਨ ਮਾਰਾਂ ਉੱਥੇ ਬੁਲਾਓ ਕਿੱਥੇ ਆਪ ਕਰੀਏ, ਮੇਰੇ ਕੋਲ ਕੋਈ ਦੂਜਾ ਫੋਨ ਕੱਢ ਜਾ, ਲੇਕਿਨ ਜੋ ਪਾਲਿਸੀ ਹੈ ਉਹ ਪਾਲਿਸੀ ਹੈ, ਆਹੀ ਪਾਲਿਸੀ ਹੈ ਬਈ, ਤੁਹਾਨੂੰ ਅਸੀਂ ਨਹੀਂ ਜਾਣਦੇ ਜਿਹੜਾ ਯਾਰ, ਆਪ ਨਹੀਂ ਜਾਣਦੇ, ਆਪਕੀ ਲੜਾਈ ਫਿਰ ਮੇਰੇ ਸੇ ਥੋੜੀ ਹੈ, ਕਿਹਨੂੰ ਫਿਰ ਕਿਹਨੂੰ ਮੰਗੀਏ? ਮਾਲਕ ਨੂੰ ਬੁਲਾਣੇ, ਮਾਲਕ ਨੂੰ ਬੁਲਾ ਕਿੱਥੇ ਟੋਲ ਵਾਲੇ, ਟੋਲ ਵਾਲੇ ਮਾਲਕ ਪਟਿਆਲੇ ਪਟਿਆਲੇ ਕਿਹੜੇ ਵਗ ਜਾਏ ਸੀ, ਮਾਲਕ ਬੈਠਾ ਪਟਿਆਲੇ ਮੈਂ, ਤੁਸੀਂ ਸ਼ਰੇ ਮੈਂ ਗੁੰਡਾ ਗਰਤੀ ਕਰੀ ਜਾਂਦੇ ਯਾਰ, ਬੋਲਾ ਹੈ 1033 ਤੇ ਕਾਲ ਕਰਦੇ ਜੋ ਭਾਗਾ ਹੈਗਾ ਯਾਰ, ਕਿਉਂ ਕਰੀ ਅਸੀਂ 1033 ਤੇ ਯਾਰ, ਸਾਡੇ ਟੋਲ ਵਾਲੇ ਰੋੜ ਹੈਗੇ ਨੇ, ਟੋਲ ਵਾਲੇ ਰੋੜ ਹੈਗੇ ਨੇ ਤੁਹਾਡੇ, ਉਹ 20 ਗਾਈਆਂ ਸੀ ਪਿੱਛੇ, 20 ਗਾਈਆਂ ਖੜੀਆਂ ਨੇ, ਗਾਈਆਂ ਐਕਸੀਡੈਂਟ ਕਰਾਉਂਦੀਆਂ ਨੇ ਭਾਈ ਸਾਹਿਬ, ਮੈਂ ਬੋਲ ਰਹਾ ਹਾਂ, ਅੱਛਾ ਅਸੀਂ ਪਹਿਲਾਂ ਨੂੰ ਫੋਨ ਕਰਾਂਗੇ ਟੋਲ ਵਾਲੇ ਨੂੰ ਵੀ ਭਾਈ ਜੀ ਸਾਡੀਆਂ ਗਾਈਆਂ ਖੜੀਆਂ ਨੇ, ਗਾਈਆਂ ਬਣਾ ਟੱਕ ਜਾਓ, ਹਾਂ ਹੈ ਉੱਧਰ ਤੁਸੀਂ ਸਾਡੇ ਹੋ ਕੇ ਸਾਨੂੰ ਉਹ ਕਰੀ ਜਾਂਦੇ ਹੋ ਯਾਰ, ਗੱਲ ਕਰਦਾ ਬਾਈ ਤੂੰ ਯਾਰ, ਕਿਹਦੀ ਗੱਲ ਕਰ, ਤੂੰ ਯਾਰ ਧੱਕਾ ਕਰਨਾ ਯਾਰ ਸਾਡੇ, ਚੱਲ ਯਾਰ ਆਪਣੇ ਸਾਰੇ ਮੁੱਦੇ ਸਾਲੇ ਪਤਾ ਕੀ, ਆਪਾਂ ਖੁਦ ਯਾਰ ਆਪਾਂ ਵੀ ਜ਼ਿੰਮੇਦਾਰ ਆ, ਸਾਰੇ ਜ਼ਿੰਮੇਦਾਰ ਆਪਾਂ ਯਾਰ, ਅਸੀਂ ਮਰ ਜਾਣੇ ਯਾਰ, ਅਸੀਂ ਆਪਾਂ ਸਾਡੇ ਪਰਿਵਾਰ, ਅਸੀਂ ਪਰਿਵਾਰੋਂ ਲਿਆ ਕੇ ਮਰ ਜਾਣੇ ਯਾਰ, ਪਰਿਵਾਰੋਂ ਲਿਆ ਕੇ ਮਰ ਜਾਣੇ ਯਾਰ, ਭੈਣ ਜਦੋਂ 14 ਜੀ ਨੇ ਅਸੀਂ ਮਰ ਜਾਣੇ, ਅਸੀਂ ਮਰ ਜਾਣੇ ਯਾਰ, ਅਸੀਂ ਮਰੀਏ 40-70 ਬੰਦੇ ਆਪਾਂ, ਬੈਠ ਬੈਠ ਚੱਲ ਯਾਰ, ਚੱਲ ਬੈਠ ਯਾਰ, ਬੈਠ ਯਾਰ, ਤੂੰ ਇਹ ਨਾ ਕਰ ਛੋਟਾ ਬੈਠ, ਬੈਠ ਯਾਰ, ਬੈਠ ਯਾਰ,
ਤੁਸੀਂ ਬਣਾ ਲਿਆ ਕਰੋ ਵਧੀਆ ਵੀ ਤੁਸੀਂ ਬਣਾ ਲਿਆ ਕਰੋ ਬਈ ਹੱਕ ਪਿੱਛੇ ਰੋਂਦੇ ਆ ਕੋਣੀ ਰੋਂਦਾ ਤੂੰ ਕਿਹੜਾ ਕਿਸਾਨਾਂ ਦੇ ਨਾ ਕਿਸਾਨਾਂ ਦੇ ਕਰਕੇ ਖਾਂਦੇ ਹੋ ਬਈ ਹਾਂ ਜੇ ਕਿਸਾਨ ਮਜ਼ਦੂਰ ਏਕਤਾ ਇਕੱਠੇ ਹੋਣ ਕਾਹਨੂੰ ਆਹ ਕੁਛ ਹੋਵੇ ਅਸੀਂ ਕਿਹੜਾ ਬੇਰੁਜ਼ਗਾਰ ਨੀ ਬਈ ਅਸੀਂ ਕਿਹੜਾ ਬੇਰੁਜ਼ਗਾਰ ਨੀ ਤੂੰ ਬਣਾ ਲਈ ਵੀਡੀਓ ਬਈ ਤੂੰ ਸਿਹਤ ਵਾਲੀਆਂ ਬਣਾ ਲਿਆ ਕਰ ਚਿੱਟਾ ਨੀ ਵੇਚਦੇ ਬਾਈ ਅਸੀਂ ਸਮੈਕ ਨੀ ਵੇਚਦੇ ਉਹਦਾ ਕੰਮ ਕਰਦੇ ਠੀਕ ਆ ਉਹ ਗੱਲ ਨੀ ਪਤਾ ਕਾਰਨ ਕੀ ਗੱਲ ਇਹ ਨੀ ਹੁੰਦੀ ਬਾਈ ਵੀ ਆਪਾਂ ਮੈਂ ਕਿੱਦਾਂ ਕਰਦਾ ਫਿਲਮਾਂ ਬਣਾਉਣਾ ਪਰ ਜਿਹੜਾ ਮੇਰਾ ਪੇਜ ਆ ਰਜਿਸਟਰਡ ਆ ਬਾਈ ਉਹ ਬਈ ਬਣਾ ਸਾਰੀਆਂ ਫਿਲਮਾਂ ਦੇ ਜਾਣਦੇ ਮੇਰਾ ਪੇਜ ਮੇਰਾ ਉਹ ਨਹੀਂ ਹੈਗਾ ਕਿ ਮੈਂ ਉਹੀ ਚੱਕ ਟਪੋਰੀ ਗੱਲਾਂ ਮਾਰਤੀ ਲੱਗ ਕੇ ਪਰ ਚੱਲ ਹੋਰ ਗੱਲਾਂ ਵੀ ਕਰਿਆ ਕਰ ਹੁਣ ਤੂੰ ਪੰਪਾਂ ਦੀ ਭੈਣ ਖੜਾ ਉਹਨਾਂ ਦੀ ਸਮਾਰ ਕੇ ਨਾਲੇ ਸਾਰੇ ਕਰਾਂਗੇ ਅਸੀਂ ਤੇਰੇ ਨਾਲ ਚੱਲਦੇ ਅਸੀਂ ਕਚਹਿਰੀਆਂ ਤੇ ਮੈਂ ਜਾਂਦਾ ਭੈਣ ਚੋਦ ਕਚਹਿਰੀਆਂ ਦਾ ਹਸਪੀਟਲ ਜਿੱਥੇ ਹਸਪੀਟਲ ਚੱਕ ਆਉਂਦਾ 12 ਦਿਨ 14 ਮਰ ਬਣਾ ਦੇ ਅਗਲਾ ਮੇਰਾ ਲਾਈਵ ਹੋ ਗਿਆ ਮੇਰਾ ਪਰਸਨਲ ਲਾਈਵ ਹੋ ਗਿਆ ਅੱਗੇ ਇੱਕ 1030 ਦਾ ਕਰਤਾ ਬਾਈ ਜੀ ਜੇ ਕਿਤੇ ਮੇਰਾ ਪਰਸਨਲ ਲਾਈਵ ਮਿਲ ਗਿਆ ਨਾ ਤੈਨੂੰ ਮੈਂ ਫਟੇ ਮੂੰਹ ਕਰਾ ਦੂੰਗਾ ਮੈਂ ਕੱਟ ਕੇ ਦੇਖ ਲਾ ਮੈਂ ਜਿੱਥੇ ਹਸਪੀਟਲ ਜਿੰਨਾ ਉੱਥੇ ਮੇਰਾ ਲਾਈਵ ਹੁੰਦਾ ਠੀਕ ਹੈ ਜਿੱਥੇ ਤੱਕ ਆਊ ਬਾਈ ਮੈਂ ਤਾਂ ਕਰੂੰਗਾ ਪਟਿਆਲੇ ਚੱਲ ਕੱਲ ਤੇਰੇ ਨਾਲ ਚੱਲਦੇ ਮਤਲਬ ਗੱਡੀ ਤਿਆਰ ਬੰਦੇ ਚੱਲਾਂਗੇ ਹੁਣੀ ਤਿਆਰ ਆ ਗੱਡੀ ਚੱਲ ਪਿਛਲੇ ਸਰਕਾਰਾਂ ਤੇ ਗੁੱਸਾ ਮਾਨਦਾ ਵੋਟਾਂ ਪਤਾ ਕੀ ਕਹਿ ਕੇ ਲੈ ਕੇ ਤੁਹਾਡਾ ਰੋਡ ਮਿਲੇ ਵਰਗੇ ਬਣਾ ਤੇ ਕਰਤਾ ਭੰਗੜੇ ਪਾਉਂਦੀ ਗੱਡੀ ਚ ਇਹ ਨੀ ਪਤਾ ਵੀ ਭੰਗੜੇ ਟੋਲ ਵਾਲੇ ਪਾਉਂਦੇ ਨੇ ਸਾਡੇ